ਬੇਸ਼ੱਕ ਲਵਾਓ ਪਰ ਕਾਗਜ਼ਾਂ ਤੋਂ ਬਾਹਰ ਹੋ ਜਾਂਦਾ। ਕਾਰਬੇਟਰ ਤਾਂ ਲਵਾਉਣਾ ਨਹੀਂ ਚਾਹੀਦਾ। ਨਹੀਂ ਹਾਂ ਕਾਰਬੇਟਰ ਨਹੀਂ ਲਵਾਉਣਾ ਚਾਹੀਦਾ। ਆਪਾਂ ਨੂੰ ਕਮੈਂਟ ਆਉਂਦੇ ਨੇ ਵੀ ਆਪਾਂ ਕਰਨਾ ਵੀ ਕਾਰਬੇਟਰ ਲਾਉਣਾ। ਮੈਂ ਤੇ ਕੋਲ ਖਵਾ ਬਾਈ ਕੋਲੇ ਹੈਗਾ ਮੋਟਰਸਾਈਕਲ। ਕਿਹੜਾ ਇਹ ਹੈਗਾ ਲੋ ਫਿਰ ਜਿਵੇਂ ਆਣਾ ਉੱਥੇ ਰੱਖ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਪ੍ਰਦੀਪ, ਤੁਸੀਂ ਦੇਖ ਰਹੇ ਹੋ ਪ੍ਰਦੀਪ ਵਲੌਗਸ। ਤੇ ਨਾ ਤੁਸੀਂ ਆਪਣਾ ਬੁਲਟ ਆੜਾ ਦੇਖ ਸਕਦੇ ਹੋ ਕਿੰਨਾ ਚਮਕਦਾ ਤੇ ਸਾਰੀਆਂ ਗੱਲਾਂ ਓਕੇ ਰਿਪੋਰਟ ਲਾ ਕੇ ਦੇਖਣ ਨੂੰ ਜਮੀ ਨਵਾਂ। ਪਰ ਜਿਹੜੇ ਇੰਜਣ 'ਚ ਹੈਗੀ ਪ੍ਰੋਬਲਮ। ਕਿਉਂ ਪ੍ਰੋਬਲਮ ਆ? ਕੁਝ ਪਾਣੀ ਵੀ ਖੜਾ ਓਏ। ਹਾਂ ਬਈ ਪਾਣੀ ਖੜਾ ਧੋਣ ਤੋਂ ਬਾਅਦ ਤਾਂ ਖੜਾ ਸੀਗਾ। ਤੇ ਜੇ ਇੰਜਣ ਪਤਾ ਕੀ ਪ੍ਰੋਬਲਮ ਹੁੰਦਾ, ਸਟਾਰਟ ਕਰਕੇ ਦਿਖਾਉਣਾ। ਸਟਾਰਟ ਫਿਰ ਵੱਧ ਗਾ ਪੂ ਛੱਡੋ ਪਰੇ। ਇੰਜਣ ਠੰਡ ਠੰਡ ਕਰਦਾ ਪਤਾ ਕਿਉਂ? ਕਿਉਂਕਿ ਇਹ 'ਚ ਆਇਲ ਘੱਟ ਆ। ਆਇਲ ਚੱਕ ਗਿਆ ਹੋਵੇ। ਪਟਾਕੇ ਖਾਸੇ ਵਜਾਏ ਸੀ ਨਾ ਦੀਵਾਲੀ ਨੂੰ, 150-200 ਪਟਾਕਾ ਵਜਾਇਆ ਸੀ। ਉਹਦੇ ਕਰਕੇ ਖਾਸਾ ਨੁਕਸਾਨ ਹੋ ਗਿਆ ਇੰਜਣ ਨੂੰ। ਫਿਰ ਚਲਾਇਆ ਵੀ ਘੱਟ ਆ। ਤੇ ਹੁਣ ਇੱਕ ਦੋ ਪਟਾਕਾ ਫਿਰ ਵਜਾਇਆ ਸੀ, ਜਦੋਂ ਵੀਡੀਓ ਬਣਾਈ ਆ ਮੈਂ। ਫਿਰ ਇਹਦਾ ਮਤਲਬ ਜਮੀ ਇੰਜਣ ਛਣ ਛਣ ਕਰਨ ਲੱਗ ਗਿਆ। ਤੇ ਹੁਣ ਇਹ ਮੰਗਦਾ ਸਰਵਿਸ 6 ਮਹੀਨੇ ਹੋ ਗਏ। ਤੇ ਹੁਣ ਅੱਜ ਜੀ ਹੈਗੀ ਕਰਾਉਣੀ ਆਪਾਂ ਸਰਵਿਸ। ਤੇ ਵੈਸੇ ਤਾਂ ਸਰਵਿਸ ਪਹਿਲਾਂ ਮੈਂ ਕਰਾਉਣੀ ਕੰਪਨੀ 'ਚੋਂ, ਫਿਰ ਮੈਂ ਬਾਹਰੋਂ ਮਲੇਰਕੋਟਲੇ ਤੋਂ। ਤੇ ਐਤਕੀ ਨਾ ਜਿਹੜਾ ਇੱਕ ਮਸ਼ਹੂਰ ਦੁਕਾਨ ਆ ਖੰਨੇ 'ਚ, ਨਿੰਮਾ ਬੁਲਟ ਖੰਨਾ, ਉੱਥੋਂ ਕਰਾਉਣੀ ਆਪਾਂ। ਵੈਸੇ ਤਾਂ ਕਰਾਉਣੀ ਮੈਂ ਮਲੇਰਕੋਟਲੇ ਸੀਗੀ, ਪਰ ਫਿਰ ਮੈਂ ਕਾੜੀ ਕਹਿੰਦਾ ਚਲ ਐਤਕੀ ਇੱਥੋਂ ਕਰਾ ਕੇ ਦੇਖਦੇ ਹਾਂ। ਸੋ ਆਪਾਂ ਚੱਲਦੇ ਅੱਜ ਖੰਨੇ ਤੇ ਸਰਵਿਸ ਕਰਾਉਣੀ ਆ। ਤੁਹਾਨੂੰ ਪਹਿਲਾਂ ਤੁਹਾਨੂੰ ਆਵਾਜ਼ ਸੁਣਾਉਣਾ। ਜਦੋਂ ਸਟਾਰਟ ਹੋ ਜਾਂਦਾ ਕੁਛ ਨਹੀਂ, ਥੋੜਾ ਗਰਮ ਹੋਣ ਤੋਂ ਬਾਅਦ ਕਰਦਾ ਹੈ। ਫਿਲਹਾਲ ਉਹ ਤੇਰੀ ਬੈਗ ਮਾਰੀ ਹੁਣ ਤਾਂ ਠੀਕ ਆ। ਮਤਲਬ ਖੁੱਲਾ ਕਰਦਾ ਇੰਜਣ ਦੀ ਆਵਾਜ਼ ਆਉਂਦੀ ਹੈ। ਪਹਿਲੇ ਬਹੁਤ ਘੱਟ ਆਉਂਦੀ ਆ। ਜਦੋਂ ਪਟਾਕੇ ਪਿਆ ਉਦੋਂ ਬਾਹਲੀ ਟੈਂਪੋ ਵਾਂਗੂ ਆਉਂਦੀ ਸੀਗੀ। ਹੁਣ ਘੱਟ ਗਈ। ਹੁਣ ਥੋੜਾ ਗਰਮ ਹੋਣ ਤੋਂ ਬਾਅਦ ਸ਼ਾਇਦ ਆਊਗੀ। ਤੇ ਬਾਕੀ ਜੇ ਆਇਲ ਪੈਣ ਵਾਲਾ, ਬਾਕੀ ਕਹਿੰਦੇ ਸੀਗੇ ਇਕੱਲਾ ਆਇਲ ਪਾ ਲੈਂਦੇ ਆ, ਇਹ ਕਿਹੜਾ ਵੱਧ ਚਲਾਉਂਦੇ ਆ। ਹੁਣ ਆਪਾਂ ਤਾਂ ਕਰਕੇ ਸਰਵਿਸ ਰਹਿਣ ਦਿੰਦੇ। ਪਰ ਮੈਂ ਕਿਹਾ ਨਹੀਂ, ਸਰਵਿਸ ਤਾਂ ਕਰਾ ਹੀ ਲੈਂਦੇ। 6 ਮਹੀਨੇ ਹੋ ਗਏ ਤੇ ਪਤਾ ਲੱਗ ਜੂ ਕਿਹੜੀ ਕਿਹੜੀ ਚੀਜ਼ ਖਰਾਬ ਆ, ਕਿਹੜੀ ਕਿਹੜੀ ਨਹੀਂ। ਤੇ ਬਾਕੀ ਤੁਸੀਂ ਮਿਲ ਸਕਦੇ। ਮੈਂ ਕੀ ਹਾਲ ਚਾਲ? ਵਧੀਆ ਬਾਈ, ਚੜ੍ਹਦੀ ਕਲਾ। ਹੋਰ ਫਿਰ ਕੀ ਕਰਦਾ? ਵਿਹਲਾ ਘੁੰਮਦਾ ਫਿਰਦਾ, ਸੈਰਾ ਕਰਦਾ ਫਿਰਦਾ। ਤੇਰਾ ਬਾਈ ਦਾ ਚੱਲਿਆ ਖੰਨੇ ਇਹਦੀ ਸਰਵਿਸ ਕਰਾਉਣ। ਆਹ ਤੂੰ ਕਿਵੇਂ ਵਿਆਹ ਵਾਲਾ ਚੱਗਾ ਪਾਇਆ ਓਏ? ਵਿਆਹ ਤੋਂ ਤਿਆਰ ਹੁੰਦਾ ਵੀ ਪਾਇਆ ਇਹਨਾਂ ਨੇ। ਚਲੋ ਵਿਹਲੜੋ ਮੈਂ ਚੱਲਿਆ। ਮੋਟਰਾਂ ਖਾਸ ਟਾਈਮ ਬਾਅਦ ਚਲਾਉਣਾ ਅੱਜ। ਹੌਲੀ ਹੌਲੀ ਚਲਾਉਂਗਾ ਕਿਉਂਕਿ ਆਇਲ ਨਹੀਂ ਨਾ ਹੈਗਾ। ਉਹ ਆਹ ਕੀ ਥੱਲੇ ਪਾਣੀ ਹੋ ਕਿਉਂ ਦਾ ਪਤਾ ਨਹੀਂ ਯਾਰ। ਜੋ ਵੀ ਕੁਝ ਹੋਇਆ ਇੰਜਣ ਦੀ ਆਵਾਜ਼ਾਂ ਸੁਣ ਰਹੇ ਹੋ ਤੇ ਪਾਣੀ ਬੜਾ ਖੜਾ ਯਾਰ ਇਹ 'ਚ ਨਾ। ਚੱਲ ਕੋਈ ਨਾ, ਜੋ ਨਿਕਲ ਜਾਣਾ ਭਈਆ ਪਿੱਛੇ। ਤੇ ਮੈਂ ਲਿਖਿਓ ਕਹਿੰਦਾ ਗੇੜਾ ਦੇ ਕੇ ਆਉਣਾ। ਮੈਂ ਕਿਹਾ ਤੂੰ ਜਿਹੜਾ ਮੁੰਡਾ ਚੱਕ ਕੇ ਲਿਆਉਣਾ ਉਹਨੂੰ ਚੱਕ ਲਿਆਉਣਾ, ਫਿਰ ਇਹਨੂੰ ਉਰੀ ਛੱਡ ਜੂ, ਫਿਰ ਸਿੱਧਾ ਨਿਕਲ ਜਾਵਾਂਗੇ ਅਸੀਂ। ਚੱਕ ਵੜਦਾ ਗੇੜਾ ਹੀ ਦਵਾ ਦਾਂਗੇ। ਉਹ ਚਲਾਈ ਤਾਂ ਬਾਈ ਕੋਈ ਦਿੱਕਤ ਨਹੀਂ ਹੈਗੀ, ਉਹ ਕੋਈ ਫਰਕ ਨਹੀਂ ਹੈਗਾ, ਪਰ ਆਪਾਂ ਹੌਲੀ ਚਲਾਵਾਂਗੇ। ਆਹ ਦੇਖਣੇ ਮੈਨੂੰ ਬੁਲਾ ਲਿਆ ਹਲੇ। ਹੁਣ ਕਹਿੰਦਾ ਨਹਾਉਣਾ, ਹਲੇ ਪੱਗ ਵੀ ਬੰਨਣੀ ਆ। ਆ ਕੀ ਕਰਾਈ ਫਿਰਦਾ? ਬਾਲ ਦਿਖਾ ਫਿਰਦਾ। ਦੇਖੋ ਗੈਂਗਸਟਰ ਬਣਦਾ ਵੀ ਬਾਲਾਂ ਨਾਲ। ਐਜ ਵੀਰ ਸਿੰਘ ਬਈ ਪਰਨੇ ਸੋਹਣਾ ਲੱਗਦਾ। ਪਰਨੇ ਬੰਨ ਕੇ ਭੱਜ ਕੇ ਜਾ। ਤੇ ਆਹ ਦੇਖੋ ਮਤਲਬ ਖਾਸੇ ਟਾਈਮ ਬਾਅਦ ਠੰਡ 'ਚ ਮੋਟਰਾਂ ਚਲਾਇਆ। ਨਹੀਂ ਤਾਂ ਮੈਂ ਦੇਖੋ ਚਲਾਏਗਾ ਤੂੰ ਹੀ, ਜਿਸ ਹਿਸਾਬ ਨਾਲ ਮੇਰੇ ਹੱਥ ਹੋ ਗਏ। ਕੋਈ ਨਾ ਜੀ ਖੜਿਆ ਉਰੇ। ਬਾਕੀ ਗੱਲ ਦੇਖੋ, ਆਪਣਾ ਬੁਲਟ ਧੋਤਾ ਜੱਜਦਾ ਤਾਂ ਬਾਹਲਾ ਜ਼ਿਆਦਾ। ਦੇਖੋ ਟਾਇਰ 'ਚ ਜਿਹੜੀ ਗੁੱਡੀ ਚਮਕਦੀ ਆ ਨਾ, ਇਹਦਾ ਬਾਹਲੀ ਜੰਗੋ ਲੱਗਦੀ ਆ। ਤੇ ਧੋਤਾ ਹੋਇਆ ਬਲੈਕ ਆਲ ਬਲੈਕ ਚੀਜ਼ ਤਾਂ ਸਰ ਹੀ ਆਪਣਾ ਬੁਲਟ। ਇਹੋ ਜਿਹੀ ਗੱਲ ਨਹੀਂ ਕਰਾਉਣੀ ਪੈਣੀ ਆ ਸਰਵਿਸ, ਫਿਰ ਲੋਟ ਆਊ ਕੰਮ। ਮਿਲਖਾ ਮੈਨੂੰ ਬਹੁਤ ਕਹਿੰਦਾ ਲੈਟ ਜਗਦੀ ਆ। ਮੈਂ ਕਿਹਾ ਜਗਦੀ ਆ। ਆਪਾਂ ਨੇ ਪੁਲਿਸ ਵਾਲੇ ਦੇ ਵੀ ਘੱਟਾ ਪਾਤਾ ਤੀ ਅੱਖਾਂ 'ਚ ਨਾ। ਉਹ ਕਹਿੰਦਾ ਲਾ ਕੇ ਦੁਬਾਰੇ ਫੇਰ ਕਸਤੀ ਮਾਰ ਕੇ। ਆਹ ਫਿਰ ਉਹਨਾਂ ਮੁਰ ਤਾਂ ਹੀ ਲਾਤੀ ਸੀਗੀ, ਪਰ ਸਾਨੂੰ ਲੋੜ ਸੀਗੀ, ਫਿਰ ਹਨੇਰਾ ਆਉਂਦਾ ਸੀ। ਉਹੀ ਲਾ ਲਈ ਯਾਰ। ਹੁਣ 31 ਮਾਰਚ ਵੀ ਆ ਗਈ। 31 ਮਾਰਚ ਕਰਕੇ ਨਾ ਬੁਲਟ ਦੇ ਚਲਾਨ ਬਹੁਤ ਹੋਣਗੇ। ਤੇ ਉਹ ਹਾਲੇ ਤੱਕ ਆਏ ਨਹੀਂ ਯਾਰ। ਉਹਨੂੰ ਪਰਨੇ ਨਹੀਂ ਘੇਰ ਲਿਆ ਕਿ ਨਹੀਂ। ਤੇ ਬਾਕੀ ਅਸੀਂ ਉਹਨੂੰ ਉਡੀਕਦੇ ਆਏ ਸੀ ਵੀ ਇਹਨੂੰ 12:45 ਹੋ ਗਏ। ਜੇ 12:50 ਤੱਕ ਆ ਗਿਆ ਨਹੀਂ ਸੀ ਲੰਘ ਜਾਣਾ। ਉਹ ਦੇਖੋ ਆ ਗਿਆ। ਦੇਖ ਆਪਣੇ ਮੂਹਰੇ ਨਹਾਤਾ ਇਹ। ਇਹਨਾਂ ਨੇ ਕਿਹਾ ਵੀ ਮੂੰਹ ਤੋਂ ਕੀ ਆ ਜੀ ਐਂ ਤਿਆਰ ਹੋਇਆ ਜਿਵੇਂ ਪਤਾ ਨਹੀਂ ਵਿਆਹ ਜਾਣਾ ਹੁੰਦਾ ਨਾ। ਨਹੀਂ ਵਿਆਹ ਵਾਂਗੂ ਤਾਂ ਤਿਆਰ ਹੋਇਆ। ਵਿਆਹ ਵਾਂਗੂ ਤਾਂ ਤਿਆਰ ਹੋਇਆ। ਅਸੀਂ ਸਹੁੰ ਲੱਗੇ ਜਾਣ ਲੱਗੇ ਤੇ ਨਾ ਗਾਲਾਂ ਕੱਢ ਰਹੇ ਯਾਰ। ਤੁਰਨੇ ਲੱਗੇ ਦੀ। ਤੁਹਾਨੂੰ ਮੈਂ ਨਾ ਇਹਦਾ ਬਿਫੋਰ ਵੀ ਦਿਖਾਇਆ ਸੀ। ਉਹ ਪੱਗ 'ਚ ਦੇਖੋ ਕਿੰਨਾ ਘੈਂਟ ਲੱਗਦਾ। ਪੱਗ ਦੇਖੋ ਕਿੰਨੀ ਸੋਹਣੀ ਬੰਨਦਾ ਇਹ। ਕਮੈਂਟ ਕਰਕੇ ਕਹੇ ਉਹਨੂੰ ਵੀ ਪੱਗ ਬੰਨ ਕੇ ਰੱਖਿਆ ਕਰੇ। ਬੜਾ ਘੈਂਟ ਲੱਗਦਾ ਸੱਚੀ। ਪੱਗ 'ਚ ਮੈਂ ਹੁਣ ਆਫ ਕੈਮਰਾ ਤਾਰੀਫ ਕੀਤੀ, ਫਿਰ ਬਾਅਦ 'ਚ ਯਾਦ ਆਇਆ ਵੀ ਔਨ ਕੈਮਰਾ ਵੀ ਕਰ ਦਿੰਦੇ ਆ। ਚੱਲੀਏ ਚਲੋ ਜੀ, ਪਿੰਡ ਪਹੁੰਚ ਕੇ ਮਿਲਖਾ ਹੀ ਲਾਤਾ। ਓਕੇ ਬਾਏ ਬਾਏ ਮਿਲਖੇ। ਚਲੋ ਜੀ ਹੁਣ ਤੁਹਾਨੂੰ ਮਿਲਾਉਣਾ ਚੇਲੇ ਨਾਲ। ਕੀ ਹਾਲ ਆ ਚੇਲੇ? ਕੀ ਹਾਲ ਆ? ਵਧੀਆ ਕਹਿ ਰਿਹਾ ਹਲੇ। ਆਹ ਦੇਖੋ ਕੀ ਕਰੀ ਫਿਰਦਾ ਹਲੇ। ਵਧੀਆ ਕਹਿ ਰਿਹਾ। ਮੈਂ ਦੇਖਦਾ ਸੀ ਹਰੇਕ ਵਾਰ ਨਾ ਜਿੰਨਾ ਮਰਜੀ ਮਾੜੇ ਹਾਲਾਤ ਹੁੰਦਾ ਅਗਲਾ ਵਧੀਆ ਕਹਿੰਦਾ ਹੁੰਦਾ। ਹਾਂ ਦੱਸ ਕੀ ਹੋ ਗਿਆ ਇਹਨੂੰ? ਚੜ ਗਿਆ ਹੱਥ ਲੱਗ ਦੇਖ ਨਾ। ਦਿਖਾ ਖੋਲ ਕੇ ਕੀ ਹੋ ਗਿਆ? ਮੈਂ ਕਹਿੰਦਾ ਬਾਅਦ 'ਚ ਦੇਖ ਲਈ ਜਾ। ਉਹਨੇ ਦੇਖੋ ਦੇਖਣ ਵਾਲੇ ਹੈਗੇ ਨੇ ਹਾਲਾਤ।
ਛੱਡ ਪਰ ਇਹਨੂੰ ਬੰਦ ਕਰ ਕੋਈ ਨਾ ਬਲਰ ਕਰ ਦੂੰ ਓਹੋ ਕੋਲਗੇਟ ਲਾਇਆ ਉੱਤੇ ਕੋਲਗੇਟ ਲਾਇਆ ਇੰਨਾ ਕੰਮ ਖਰਾਬ ਹੋ ਗਿਆ ਦਵਾਈ ਹੈ ਤੇ ਠੀਕ ਆ ਕੋਲਗੇਟ ਲਾਈ ਉਹ ਫੋੜਾ ਜਿਹਾ ਵੀ ਹੋਇਆ ਪਿਆ ਨਾ ਫੋੜਾ ਜਿਹਾ ਵੀ ਹੋਇਆ ਪਿਆ ਉਹ ਬਲੱਡ ਕਹਿੰਦਾ ਭੰਨਣਾ ਨਹੀਂ ਮੈਂ ਤਾਂ ਭੰਨਤਾ ਹੀ ਪਹਿਲਾਂ ਫਿਰ ਸੀ ਉਹ ਬਗਲ ਹੱਥ ਦੀ ਆ ਹੱਥ ਦੀ ਆ ਗੱਲਾਂ ਬਾਕੀ ਤੰਦਰੁਸਤ ਆ ਜੇ ਨਾ ਜੇ ਖੋਲਦਾ ਫੇਰ ਹੋ ਗਿਆ ਹੀ ਕੰਮ ਹੁਣ ਗੱਲਾਂ ਹੱਥ ਦੀ ਆ ਪਤਾ ਕੀ ਆ ਗੱਲ ਧੂਣੀ ਧਾਣੀ ਲਾਉਂਦੇ ਜੀ ਤੁਹਾਨੂੰ ਬਾਕੀ ਉੱਥੇ ਜਾ ਕੇ ਦੱਸਾਂਗੇ ਚਲੋ ਚੱਲੀਏ ਹੁਣ ਦਵਾਈ ਲੈਣੀ ਆ ਜੀ ਤਾਂ ਡਾਕਟਰ ਨੂੰ ਦਿਖਾ ਦਵਾਂਗੇ ਨਾਲੇ ਚਲੋ ਫਿਰ ਚੱਲਦੇ ਬਾਈ ਇੰਨੀ ਠੰਡ 'ਚ ਖੰਨੇ ਤਾਂ ਪਹੁੰਚ ਗਏ ਯਾਰ ਦੇਖੋ ਭੌਂਕਣ ਲੱਗ ਗਿਆ ਉਧਰ ਟੱਠਾ ਫੈਮਿਲੀ ਜਾਂਦੀ ਆ ਰਾਹ ਦਿੰਦਾ ਆਹ ਆਪਣੇ ਵਾਸਤੇ ਨਾ ਕਰਦਾ ਪਰੋਟਾ ਸੜਕ ਘੇਰੀ ਆ ਕਹਿੰਦਾ ਤਕੜੇ ਬੰਦੇ ਆਏ ਨੇ ਇਹ ਝੋਟੇ ਆ ਜਾਂ ਦੇ ਲੈਣਾ ਕਿੰਨੀ ਹੋਊਗਾ ਨਾ ਚਲੋ ਜੀ ਔਖੇ ਸੌਖੇ ਠੰਡ ਦੇ ਵਿੱਚ ਅਸੀਂ ਖੰਨੇ ਦਾ ਪਹੁੰਚ ਗਏ ਤੇ ਖੰਨੇ ਦੇ ਵਿੱਚ ਆ ਕੇ ਆਪਾਂ ਨਿੰਮੇ ਬੁਲਟ ਰਿਪੇਅਰ ਸਰਵਿਸ ਵਾਲੀ ਦੁਕਾਨ ਤੇ ਪਹੁੰਚੇ ਦਿਖਾ ਦਿੰਦਾ ਆਹ ਦੇਖੋ ਨਾ ਹੁਣ ਨਵੀਂ ਦੁਕਾਨ ਇੱਥੇ ਆ ਉੱਥੇ ਇੰਨੇ ਬੁਲਟ ਖੜੇ ਨੇ ਬਾਈ ਜਿੰਨੇ ਕਹੋ ਬੁਲਟ ਵਾ ਖੜੇ ਨੇ ਹੁਣ ਬਾਕੀ ਕੰਮ ਤਾਂ ਇੱਕ ਨਹੀਂ ਲੱਗਾ ਹੈ ਬਾਈ ਹੁਣ ਦੇਖਦੇ ਆ ਕਦ ਤੱਕ ਆਪਣਾ ਨੰਬਰ ਆਉਂਦਾ ਫਿਰ ਸਰਵਿਸ ਕਰਾਉਣੀ ਬਾਹਲੀ ਭੀੜ ਆ ਬਈ ਬੁਲਟਾਂ ਕੱਲੇ ਬੁਲਟਾਂ ਨਹੀਂ ਦੇਖੋ ਕਿੰਨੇ ਖੜੇ ਹਾਂ ਤੁਹਾਨੂੰ ਪੁੱਟੇ ਸਿੱਧੇ ਸਾਰੇ ਖੜੇ ਨੇ ਨਜਾਇਜ਼ ਜੀ ਆਹ ਦੇਖੋ ਸਾ ਗਾਰਡਨ ਵੀ ਆ ਜੀ ਬੈਠਣ ਨੂੰ ਚੱਲ ਕਰਨ ਨੂੰ ਹੈ ਦੇਖੋ ਫਿਰ ਸਾਰੀਆਂ ਲੈਣਗੀਆਂ ਲਾਈਟਾਂ ਦਾ ਬਾਕੀ ਆਪਣੇ ਬੁਲਟ ਦਾ ਕੰਮ ਸਟਾਰਟ ਹੋ ਗਿਆ ਇਹਦਾ ਤੇਲ ਜਿਹੜਾ ਪੁਰਾਣਾ ਉਹ ਕੱਢਣਾ ਦੇਖਿਆ ਬਾਹਲਾ ਮਾੜਾ ਹਾਲ ਹੋਊ ਇਹਦਾ ਆਇਲ ਦਾ ਹਾਂ ਜਮੀ ਥੋੜਾ ਜਿਹਾ ਹੋਊ 2.5 ਲੀਟਰ ਹੋਣਾ ਮੈਨੂੰ ਲੀਟਰ ਕੇ ਨਿਕਲੂ ਅੱਧਾ ਲੀਟਰ ਨਿਕਲਣਾ ਨਹੀਂ ਪਤਾ ਦੇਖੋ ਤੇਲ ਦਾ ਕੀ ਬਣਿਆ ਹੋਇਆ ਜੈਟ ਬਲੈਕ ਹੋਇਆ ਹੋਇਆ ਟੂਟਰੀ ਕਿੰਨੀ ਵਧੀਆ ਚੱਲਦੀ ਹੈ ਹੀ ਤੇਰਾ ਲੀਟਰ ਵੀ ਨਹੀਂ ਲੀਟਰ ਤਾਂ ਹੋਊਗਾ ਲੀਟਰ ਹੈ ਹੀ ਨਹੀਂ ਨਿਕਲੂਗਾ ਯਾਰ ਹੁਣ ਇੱਕ ਗਲਾਸ ਆ ਵੀ ਹੋਊ ਲਾਦੀ ਕੋਚ ਹਾਂ ਸਸਤਾ ਜੀ ਜਾਂਦੀ ਸੀ ਚੇਨੂੰ ਮਾੜਾ ਚੱਲ ਕੋਈ ਨਹੀਂ ਕਦੇ ਲੈਣਾ ਤੇ ਕੁਛ ਨਹੀਂ ਹੁੰਦਾ ਆ ਦੇਖੋ ਬਾਈ ਬਸ ਇਹ 'ਚ ਇੰਨਾ ਕਿ ਤੇਲ ਨਿਕਲਿਆ 2.5 ਲੀਟਰ ਹੁੰਦਾ ਇਹ 'ਚ ਇੰਨਾ ਕਿ ਨਿਕਲਿਆ ਹੁਣ ਤੁਸੀਂ ਲਾ ਲਓ ਹਿਸਾਬ ਤੇਲ ਕਿੰਨਾ ਖਾ ਕੇ 2 ਲੀਟਰ ਖਾ ਗਿਆ ਇਹ ਚੱਲ ਕੋਈ ਨਾ ਖਾ ਲੈਣ ਦੇ ਆਪਣਾ ਹੀ ਆ ਬੇਸ਼ੱਕ ਲਵਾਓ ਪਰ ਕਾਗਜ਼ਾਂ ਤੋਂ ਬਾਹਰ ਹੋ ਜਾਂਦਾ ਕਾਰਬੇਟਰ ਤਾਂ ਲਵਾਉਣਾ ਨਹੀਂ ਚਾਹੀਦਾ ਨਹੀਂ ਆਹ ਕਾਰਬੇਟਰ ਨਹੀਂ ਲਵਾਉਣਾ ਚਾਹੀਦਾ ਆਪਾਂ ਨੂੰ ਕਮੈਂਟ ਆਉਂਦੇ ਨੇ ਵੀ ਆਪਾਂ ਕਰਨਾ ਵੀ ਕਾਰਬੇਟਰ ਲਾਉਣਾ ਮੈਂ ਕਿਹਾ 1 ਲੱਖ ਸਬਸਕ੍ਰਾਈਬਰ ਤੋਂ ਜੇ ਲਾ ਦਈਏ ਲਾ ਦਾਂਗੇ ਕੋਈ ਚੱਕਰ ਨਹੀਂ ਤੇ ਕੀ ਖਰਚਾ ਆਊ ਵੀਰੇ ਉਹ ਦੱਸੋ ਪਹਿਲਾਂ ਤਾਂ ਖਰਚਾ ਐ ਆ ਹਰੇਕ ਦੇ ਸਪੇਅਰ ਪਾਰਟ ਤੇ ਡਿਪੈਂਡ ਕਰਦਾ ਕਈ ਵਾਰ 11000 ਦਾ ਹੀ ਸਮਾਨ ਪੈਂਦਾ ਸਾਰੇ ਅੱਛਾ ਪਰ ਜੀ ਜਿਵੇਂ ਆਪਾਂ ਕਰਦੇ ਆਪਾਂ ਓਵਰਆਲ ਕਰਦੇ ਆ ਰੈਗੂਲੇਟਰ ਬਾਕਸ ਕਾਰਬੇਟਰ ਮੈਗਨੇਟ ਕੋਇਲਾਂ ਤੱਕ ਨਹੀਂ ਆਪਾਂ ਛੱਡਦੇ ਸਾਰਾ ਕੁਝ ਚੇਂਜ ਕਰਾਂਗੇ ਤੇ ਵਿੱਚ ਸਪੇਅਰ ਪਾਰਟ ਆਊਗਾ ਉਹਤੇ ਵੀ ਡਿਸਕਾਊਂਟ ਆ ਹੋਰ ਦੱਸ ਠੀਕ ਹੈ ਨਹੀਂ ਓਵਰਆਲ ਆਪਾਂ ਫਿਰ ਵੀ ਕਿੰਨਾ ਆਜੂ ਐਸਟੀਮੇਟ ਓਵਰਆਲ ਆਪਾਂ ਇਹ ਮਤਲਬ ਜੇ ਸਭ ਕੁਝ ਸਭ ਸਾਰਾ ਹੀ ਕਰੀਏ ਵਗੈਰਾ ਸਾਰਾ ਕੁਝ ਵਿੱਚ ਜੋੜ ਕੇ ਜਿਵੇਂ ਡਬਲ ਪਲੱਗ ਵੀ ਕਰਾਂਗੇ ਜਿਵੇਂ ਬਹੁਤ ਘੱਟ ਦੇਖਦੇ ਆ ਕਿ ਹਾਂਜੀ ਡਬਲ ਪਲੱਗ ਹੁੰਦੇ ਹੋ ਨਹੀਂ ਅਗਲਾ ਵੀ ਆਹ ਕਾਰਬੇਟਰ ਲਵਾਇਆ ਹੁੰਦਾ ਫਿਰ ਬਾਅਦ ਚ ਮੇਸਿੰਗ ਦੀ ਪ੍ਰੋਬਲਮ ਜਾਂ ਪਿਕਅਪ ਦੀ ਪ੍ਰੋਬਲਮ ਆਉਂਦੀ ਆ ਉਹ ਵੀ ਆਪਾਂ ਚੱਕ ਦੇਣੀ ਆ ਕਰੋੜੀ ਇਹਦੀ ਉਹ ਵੀ ਡਬਲ ਪਲੱਗ ਕਰਕੇ ਛੱਡਾਂਗੇ ਇਹਨੂੰ ਯਾਦ ਕਰਾਂਗੇ ਠੀਕ ਆ ਮਤਲਬ ਜਿਹੜਾ ਕਰਨਾ ਆਪਾਂ ਉਹ ਸਿਰੇ ਹੀ ਕਰਨਾ ਠੀਕ ਆ ਕੋਈ ਚੱਕਰ ਹੀ ਨਹੀਂ ਲੱਖ ਸਬਸਕ੍ਰਾਈਬਰ ਹੋਣ ਦੇ ਚੱਕ ਲਾਂਗੇ ਹੋਰ ਸਾਡੇ ਡਿਸਕਾਊਂਟ ਵੀ ਵਧਾ ਦਾਂਗੇ ਟੈਨਸ਼ਨ ਕਾਹਤ ਲੈ ਕੇ ਬਸ ਠੀਕ ਆ ਠੀਕ ਸਬਸਕ੍ਰਾਈਬਰ ਵਧਣ ਦੇ ਕੇਰਾ ਆਪਣੇ ਬਸ ਠੀਕ ਆ ਤੇ ਬਾਈ ਦਾ ਕਹਿੰਦਾ ਜਿਹੜੀ ਬਸ ਕਹਿੰਦਾ ਵੀ ਆਪਣੀ ਹੋ ਜੂ ਸਲੋ ਹੋ ਜੂ ਪਿਕਅਪ ਵੀ ਹੋ ਜੂ ਵੱਧ ਜੂ ਤੇ ਕਿੰਨੇ ਦਾ ਲੱਗਣ ਲੱਗ ਜੂ ਆਪਣਾ ਬੁਲਟ ਲੱਗਣ ਨੂੰ ਤੇਰੀ ਇੱਛਾ ਜਿੱਦਾਂ ਮਰਜ਼ੀ ਮੋਡੀਫਾਈ ਕਰ ਲਾ ਆਹ ਜਾਨੀ ਸਾਰਾ ਕਰ ਦੂ ਫਿਰ ਆਪਣਾ ਭੱਜਣ ਫੁੱਲ ਵੀ ਲੱਗ ਜੂ ਜਣੀ ਕੁੱਲ ਮਿਲਾ ਕੇ ਹੋ ਜੂ ਇੰਜਨ ਦੀ ਲਾਈਫ ਘਟ ਜਾਂਦੀ ਆ ਭੱਜਣ ਦਾ ਜੇ ਅਸਲ ਨੂੰ 150 ਤੇ ਲਾ ਲਾ ਇਹਨੂੰ 150 ਤੱਕ ਲਾ ਦਾਂਗੇ ਠੀਕ ਆ ਪਰ ਇੰਜਨ ਦੀ ਲਾਈਫ ਤੇ ਅਸਰ ਪੈਂਦਾ ਠੀਕ ਆ ਤੇ ਜਾਨੀ ਖਰਚਾ ਮੇਰਾ ਮਤਲਬ ਮੈਂ 20000 ਤੱਕ ਮੰਨ ਕੇ ਚੱਲਣਾ 20000 ਜਿੱਦਾਂ ਦੇ ਰਿੰਗ ਪਿਸਟਨ ਵੀ ਪਾਉਣੀ ਪੈਣੇ ਨੇ 20 ਮੰਨੇ ਲੈ ਕਿਉਂਕਿ ਮਗਲੈਲੇ ਚੋਂ ਅੱਧਾ ਕੁ ਲੀਟਰ ਨਿਕਲਿਆ ਹਾਂ ਮਗਲੈਲ ਘੱਟ ਨਿਕਲਿਆ ਪਰ ਰਿੰਗ ਰੁੰਗ ਵੀ ਇਹਦੇ ਪਾਏ ਦਵਾਂਗੇ ਜਦ ਖੋਲਾਂਗੇ ਇਹਨੂੰ ਕੋਈ ਦਿੱਕਤ ਨਹੀਂ ਠੀਕ ਆ ਬਾਕੀ 1 ਲੱਖ ਸਬਸਕ੍ਰਾਈਬਰ ਤੋਂ ਬਾਅਦ ਆਪਾਂ ਕਰਾਂਗੇ ਇਹ ਕੰਮ ਬਾਕੀ ਬਸ ਹੁਣ ਤਾਂ ਕੀ ਆਪਾਂ ਸਿੰਪਲ ਸਰਵਿਸ ਕਰਾਉਨੇ ਆ ਫਿਰ ਦੇਖਦੇ ਆ ਕੀ ਪਰਫਾਰਮੈਂਸ ਰਹਿੰਦੀ ਆ ਆਪਣੇ ਵਾਲੇ ਬੁਲਟ ਦੀ ਕੱਲੇ ਪੱਟਿਆ ਸਟicker ਤੇ ਕੱਲੇ ਪੱਟਿਆ ਤੇ ਬਾਕੀ ਆਪਣੇ 에ਅਰ ਫਿਲਟਰ ਤਾਂ ਸਾਫ਼ ਹੀ ਨਿਕਲਿਆ ਤੇਲ ਇਹ ਬਸ ਖਾ ਗਿਆ ਆਪਣਾ ਹੋਰ ਕੁਝ ਚੱਕਰ ਨਹੀਂ ਉਹ ਸੱਚ ਅਸੀਂ ਸਰਵਿਸ ਚ ਹੋ ਗਏ ਇਹਦਾ ਕਿਸੇ ਦੱਸੇ ਨਹੀਂ ਵੀ ਹੋ ਕੀ ਗਿਆ ਹੁਣ ਮੈਂ ਤੁਹਾਨੂੰ ਦੱਸਦਾ ਹੋਇਆ ਕਿ ਇਹ ਨਾ ਧੂਣੀ ਸੇਕਦੇ ਹੋਣਗੇ ਤੇ ਨਾ ਉਹ ਅੱਗ ਲੱਗੀ ਨਹੀਂ ਹੋਣੀ ਇਹਨਾਂ ਨੇ ਲੈਂਦਾ ਪੈਟਰੋਲ ਸਟਾਰ ਬਣਦੇ ਸੀਗੇ ਪੈਟਰੋਲ ਨਾਲ ਕੋਲਿਆਂ ਤੇ ਅੱਗ ਪਾਈ ਉੱਤੇ ਪੈਟਰੋਲ ਨੇ ਫਿਰ ਬਣੀ ਬੋਤਲ ਨੂੰ ਅੱਗ ਲੱਗ ਗਈ ਅੱਗ ਬੋਤਲ ਤੋਂ ਫਿਰ ਹੱਥ ਨੂੰ ਲੱਗ ਗਈ ਇਹਦੀ ਫਿਰ ਜਿਹੜੀ ਆ ਪਾਈ ਸੀ ਹੁੱਡੀ ਸਾਡੀ ਇਹਨੇ ਕੁੱਲਾ ਹੱਥ ਲਾਤੀ ਉਹ ਜਿੱਪ ਪਤਾ ਨਹੀਂ ਕਿਵੇਂ ਖੁੱਲ ਗਈ ਜੇ ਜਿੱਪ ਨਾ ਖੁੱਲਦੀ ਫਿਰ ਤਾਂ ਗਿਆ ਦੀ ਨਾ ਉਹ ਤਾਂ ਹੁਣ ਬਾਈ ਚਾਂਸ ਜਿੱਪ ਖੁੱਲ ਗਈ ਸਿੱਟਤੀ ਤੇ ਇੰਨਾ ਕੱਤ ਫੁੱਕ ਗਿਆ ਤੇ ਖਾਸਾ ਕੰਮ ਖਰਾਬ ਜਿਹਾ ਹੋਇਆ ਪਿਆ ਤਰਾ ਤੁਹਾਨੂੰ ਦਿਖਾ ਤਾਂ ਸਕਦੇ ਹੈ ਨਹੀਂ ਬਾਕੀ ਕਿਵੇਂ ਲੱਗਦਾ ਚੱਲੇ ਫਿਰ ਹੁਣ ਤੂੰ ਨਹੀਂ ਜਗਦਾ ਹੁਣ ਘਰ ਦੇ ਕਿੰਨਾ ਪਾਉਂਦੇ ਨੇ ਗਾਲਾਂ ਤਾਂ ਕੱਢਦੇ ਨੇ ਹੋਰ ਬੈਠੋ ਧੂਣੀਆਂ ਜਾ ਇਹ ਹੁੰਦੀ ਆ ਲੈਕ ਆਫ ਨੌਲੇਜ ਕਦੇ ਵੀ ਅੱਗ ਨਹੀਂ ਲੱਗੂਗੀ ਜੇ ਤੁਹਾਨੂੰ ਨੌਲੇਜ ਹੋਵੇ
ਹੁਣ ਲੈਕ ਆਫ ਨੌਲੇਜ ਸੀਗਾ ਫਿਰ ਤਾਂ ਲੱਗਣੀ ਹੁਣ ਹੋਰ ਅੱਖ 'ਚ ਅੱਖ ਨਹੀਂ ਬਣਾਉਂਦਾ ਫੁਕਰਾ ਕਹਿੰਦਾ ਯਾਰ ਫਿਲਟਰ ਖਰਾਬ ਹੋ ਗਿਆ ਸੀਗਾ ਪੁਰਾਣੀ ਦੇਖੋ ਆ ਨਾਰ ਮਾਰ ਮੱਜਿਆ ਹੋਇਆ ਸੀ ਵਿਚਾਰੇ ਦਾ ਬਾਕੀ ਹੁਣ ਨਵਾਂ ਪਾ ਦਿੰਦੇ ਆ ਕਾਹਦਾ ਫਿਲਟਰ ਆ ਯਾਰ ਇਹ ਚੱਲ ਠੀਕ ਆ ਛੱਲੇ ਹੀ ਬਣਿਆ ਪਿਆ ਹਾਂ ਲਾਉਣੇ ਨੂੰ ਬਸ ਇੱਕ ਫਾਇਦਾ ਹੋ ਗਿਆ ਦੇਖੋ ਅੱਜ ਸੂਰਜ ਨਿਕਲਿਆ ਜਦ ਮੈਂ ਖੰਨੇ ਆਉਣਾ ਜਦ ਸੂਰਜ ਨਿਕਲਿਆ ਇੱਕ ਵਾਰ ਪਹਿਲਾਂ ਖੰਨੇ ਆਇਆ ਸੀ ਜਦ ਵੀ ਸੂਰਜ ਨਿਕਲਿਆ ਸੀ ਜੁੱਬੇ ਆਉਂਦੇ ਰਹੇ ਪਾਉਣਾ ਬਾਈ ਹਾਂ ਬੜਾ ਕਿੰਨੇ ਲੀਟਰ ਇਹ ਹੈਗਾ 2.5 ਲੀਟਰ ਆ ਠੀਕ ਆ ਕਿੰਨੇ ਰੁਪਏ ਦਾ ਲਿਖਿਆ MRP ਤੇ 553 ਰੁਪਏ ਤੇਲ ਹੁਣ ਕਿੰਨਾ ਚੱਲਦਾ ਨਾ 15 ਵਾਟ ਪਿਆ ਮਤਲਬ ਵਧੀਆ ਇਹ ਫੁੱਲ ਟੌਪ ਦਾ ਨਾ ਮੈਗਨੇਟ ਨਹੀਂ ਪੱਟਣੇ ਦਾ ਓਕੇ ਆ ਦੱਸੀ ਕਿਹੜਾ ਕਾਪੀ ਕਿਹੜਾ ਆਇਆ ਵੀਰੇ ਆਇਆ ਲਓ ਜੀ ਆ ਤਵੇ ਤੇ ਦੇਖ ਹੱਥ ਵੇਰ ਕੇ ਤਵਾ ਹੀ ਵੜਤਾ ਵੀ ਮੋਟਰਸਾਈਕਲ ਨਵਾਂ ਕਿੰਨਾ ਚੱਲੇ ਆ ਆ ਨਵਾਂ ਮਾਡਲ ਆ J ਸੀਰੀਜ਼ ਵਾਲਾ ਹੈ ਹਾਂ ਲੈ ਟਾਈਮ ਆ ਗਿਆ ਤਾਂ ਹਜੇ 2000 ਚੱਲਿਆ 2000 ਤੇ 2100 ਕਿਲੋਮੀਟਰ ਚੱਲਿਆ ਹਾਲ ਦੇਖ ਲੈ ਜਮੀ ਚੱਕਦੀਆਂ ਜਿਹੜੇ ਵਿੱਚ ਕਹਿੰਦੇ ਹੁੰਦੇ ਨੇ ਕਿ ਹਾਂ ਇਹ ਉੜਦੀਆਂ ਹੀ ਨਹੀਂ ਇਹ ਦੇਖ ਲੈ ਐਵੇਂ ਚੱਕੀਆਂ ਜਾਂਦੀਆਂ ਨੇ ਚਲਾਈ ਦਾ ਫਰਕ ਆ ਮਤਲਬ ਚਲਾਈ ਅੰਤਰ ਆ ਤੇ 2000 ਦੀ ਝਾੜੀਆਂ ਪਈਆਂ ਨੇ ਦੱਸ ਕੀ ਹੋਇਆ ਆ ਡੈਂਟ ਵੀ ਪਿਆ ਵਿਚਾਰਾ ਉਰੇ ਆ ਦੇਖੋ ਉਹੀ ਤਾਂ ਗੱਲ ਆ ਮਤਲਬ ਕੀ ਕਹਿ ਦੇਗਾ ਕਿਸੇ ਨੂੰ ਇਹਦਾ ਪਾਪਾ ਕਰੀ ਜਾਂਦਾ ਹਾਂ 2000 ਦੀ ਅੜੀਆਂ 2000 ਦੀਆਂ ਤੇ ਕੋਲ ਖਵਾ ਬਾਈ ਕੋਲੇ ਹੈਗਾ ਮੋਟਰਸਾਈਕਲ ਕਿਹੜਾ ਇਹ ਹੈਗਾ ਕਿਹੜਾ ਇਹ ਵੀ 650 ਸੀ ਹੈ ਨਾ ਇਹਦੀ ਇਹ ਵੀ ਐਗਜ਼ੌਸਟ ਪਾਇਆ ਹੋਇਆ ਨਾ ਤਕੜਾ ਦੇਖੀ ਆਵਾਜ਼ ਸੁਣਾ ਇਹਦੀ ਕੀ ਕਹਿੰਦੀ ਆ ਐਗਜ਼ੌਸਟ ਪਾਇਆ ਹੋਇਆ ਬਾਈ ਯਸ ਨਿਊਟਰਲ ਹੋ ਯਾਰ ਬੱਤੀ ਮੱਚੂਗੀ ਹੈ ਉਹੀ ਗੱਲਾਂ ਨਿਊਟਰਲ ਹੈਗਾ ਨਿਊਟਰਲ ਹੋਊ ਮਤਲਬ ਇਹ ਕਹਿਣਾ ਚਾਹੁੰਦਾ ਮੈਂ ਹੁਣ ਨਿਊਟਰਲ ਸੀ ਅਜੇ ਵੀ ਨਹੀਂ ਹੈਗਾ ਹੁਣ ਹੋਆ ਇਹ ਸਾਰੀ ਚੀਜ਼ਾਂ ਥੋੜੀਆਂ ਸਾਂਭ ਕੇ ਚਲਾਉਣੀਆਂ ਪੈਂਦੀਆਂ ਉਹਦਾ ਦੇਖ ਲੈ ਜੇ ਮੈਂ ਕਹਿੰਦਾ ਕਲੱਚ ਤੇ ਚਲਾਉਣਾ ਹੀ ਨਹੀਂ ਕਿਵੇਂ 200 ਰੁਪਏ ਦੀ ਇੱਕ ਇੱਧਰ ਨੂੰ ਸੀ ਇੱਕ ਇੱਧਰ ਹੁਣ ਇੱਕੇ ਰੱਖਦਾ ਕੀ ਆਉਣਾ ਉਹਨਾਂ ਡਬਲ ਸੀ ਆਹੋ ਹਾਂ ਦੋ ਅਰੇ ਉਹਰੇ ਪਹਿਲੇ ਡਬਲ ਦੀਗਾ ਦੇਖ ਹੁਣ ਇਹ ਦੋਹੇ ਦਾ ਇੱਕ ਚ ਪੈ ਗਿਆ ਜ਼ੋਰ ਐਵੇਂ ਸੀ ਬਾਹਰ ਨਿਕਲਿਆ ਪਾਸਾ ਆਹੋ ਮੈਂ ਸਮਝ ਗਿਆ ਆਹ ਦੇਖੋ ਬਾਕੀ ਰੰਗ ਰੁੰਗ ਹੋਇਆ ਪਿਆ ਬਾਕੀ ਕਲਾੜ ਇੰਨਾ ਪਿਆ ਮਤਲਬ ਵੀ ਕੀ ਦੱਸਾਂ ਦੇਖੋ ਲੋਕਾਂ ਦਾ ਸਮਾਨ ਲਿਆ ਲੂਆ ਹੋਇਆ ਉੱਪਰ ਇੰਨੀਆਂ ਸ਼ੀਸ਼ੀਆਂ ਪਈਆਂ ਤੇਲ ਵਾਲੀਆਂ ਬਹੁਤ ਘੁੱਪਿਆ ਉਰੇ ਇਹ ਬੁਲਟ ਦਾ ਤਾਂ ਖਜ਼ਾਨਾ ਹੀ ਆ ਉਰੇ ਹੁਣ ਦੇਖਦੇ ਆ ਵੀ ਜਦ ਤੱਕ ਆਪਣੇ 1 ਲੱਖ ਕਦ ਹੁੰਦੇ ਨੇ ਫਿਰ ਆਪਾਂ ਕਾਰਬੇਟਰ ਵਾਲਾ ਵੀ ਪੰਗਾ ਲੈ ਕੇ ਦੇਖਾਂਗੇ ਕਿ ਮਾਹੌਲ ਚਾਲ ਵਧੀਆ ਬਣੂ ਕਿ ਨਹੀਂ ਕਿ ਜੇ ਚੱਲੇ ਫਿਰ ਪਟਾਕੇ ਲਈ ਵਜਾਈ ਜਾਵਾਂਗੇ ਆਪਾਂ ਉਹੀ ਮੱਤ ਮਾਰ ਦੇਣੀ ਆਪਾਂ ਬਾਕੀ ਚਲੋ ਦੇਖਦੇ ਆ ਤੇ ਬਾਕੀ ਆਪਣੇ ਬੁਲਟ ਦੀ ਸਰਵਿਸ ਜਿਹੜੀ ਉਹ ਡਨ ਹੋ ਗਈ ਤੇ ਹੁਣ ਬਾਕੀ ਦੇਖਦੇ ਆ ਵੀ ਆਵਾਜ਼ਾਂ ਨਾ ਕਰੇ ਤਾਂ ਵਧੀਆ ਤੇ ਬਾਕੀ ਬਾਈ ਓਕੇ ਰਿਪੋਰਟ ਹੋ ਗਿਆ ਕੰਮ ਓਕੇ ਰਿਪੋਰਟ ਆ ਬਸ ਇਹਨੂੰ ਧਿਆਨ ਨਾਲ ਚਲਾਇਆ ਕਰ ਮਗਲੈਲ ਹੀ ਨਹੀਂ ਨਿਕਲਿਆ ਬਾਕੀ ਤਾਂ ਸਾਰਾ ਬਾਕੀ ਠੀਕ ਸੀ ਉਹ ਪਟਾਕੇ ਵਜਾਏ ਉਦੋਂ ਦਾ ਜਮੀ ਟੈਂਪੂ ਵਰਗੀ ਆਵਾਜ਼ ਹੋ ਗਈ ਸੀਗੀ ਉਸ ਤੋਂ ਬਾਅਦ ਦੂਜੇ ਦਿਨ ਠੀਕ ਹੋ ਗਈ ਜਦ ਮਗਲੈਲ ਮੁੱਕ ਜਾਂਦਾ ਨੇ ਇਹਦੇ ਹਾਈਡ੍ਰੋਲਿਕ ਕੰਮ ਛੱਡ ਜਾਂਦੇ ਨੇ ਫਿਰ ਉਹਨਾਂ ਦੀ ਆਵਾਜ਼ ਆਉਣ ਲੱਗ ਜਾਂਦੀ ਹੈ ਜਦੋਂ ਹਾਈਡ੍ਰੋਲਿਕਾਂ ਦੇ ਵਿੱਚ ਤੇਲ ਆ ਜਾਂਦਾ ਉਹ ਫੇਰ ਸਹੀ ਹੋ ਜਾਂਦੇ ਨੇ ਉਹ ਕੋਈ ਚੱਕਰ ਨਹੀਂ ਬਾਕੀ ਹੁਣ ਪਟਾਕੇ ਤਾਂ ਵਜਾਉਣੇ ਨਹੀਂ ਬਸ ਹੁਣ ਤਾਂ ਛੱਡੇ ਹੋਏ ਨੇ ਪਟਾਕੇ ਆ ਲਿਆ ਜਿਹੜਾ ਇਹਦਾ ਟਾਇਰ ਆ ਹਾਂ, ਇਹ ਭਾਰੀ ਹੈਂਡਲ ਨੂੰ ਲੈ ਪੈਂਦਾ ਕੁੜੀ ਚੋਂ ਆ ਜਿਹੜੀ ਆ ਹੈਂਡਲ ਦੀ ਢਿੱਲ ਜੀ ਇਹਦੇ ਨਾਲ ਖਤਮ ਹੁੰਦੀ ਨਹੀਂ ਜੇ ਟਾਈਟ ਕਰੀ ਜਾਏਗਾ ਉਨੀ ਗਾਹਾਂ ਵਧੀ ਜਾਣੀ ਹੈ ਬਾਕੀ ਇੰਨਾ ਕੁਝ ਹੋਇਆ ਨਹੀਂ ਚੰਗਾ ਭਲਾ ਚੱਲੀ ਜਾਂਦਾ ਤੈਂ ਕਿਹੜਾ 50 ਕੱਪਾ ਉਹਦਾ ਕਿਹੜਾ 5000 ਰੁਪਇਆ ਉਹ 50000 ਚਲਾਤਾ ਹਜੇ ਚੱਲਿਆ ਉਹੀ ਗੱਲ ਆ ਵੀ ਚਲਾਉਂਦਾ ਘੱਟ ਆਣੀ ਉਸ ਹਿਸਾਬ ਨਾਲ ਮੈਂ ਉਹ ਹੁਣ ਜਿਹਨੇ ਖਿੱਚਣਾ ਸ਼ੌਕ ਰੱਖਿਆ ਗੇੜਾ ਗੁੜਾ ਮਾਰਨ ਨੂੰ ਗੇੜੇ ਗੇੜੇ ਨੂੰ ਰੱਖਿਆ ਹੋਇਆ ਹੁਣ ਦਾ ਤੇ ਬਾਕੀ ਹੁਣ ਬੁਲਟ ਆਪਾਂ ਚਲਾਇਆ ਤੇ ਉਹ ਬੜਾ ਹੀ ਸਮੂਥ ਚੱਲ ਰਿਹਾ ਵਧੀਆ ਲੱਗ ਰਿਹਾ ਚਲਾ ਕੇ ਬੜੀ ਸਰਵਿਸ ਪੂਰੀ ਹੋ ਚੁੱਕੀ ਆ ਤੇ ਬ੍ਰੇਕ ਬਰੂਕ ਟਾਈਟ ਕਰ ਲਏ ਹੁਣ ਆਪਾਂ ਚੱਲਦੇ ਆਂ ਜੀ ਘਰ ਨੂੰ ਚੱਲੀਏ ਕੁਛ ਖਵਾਉਣਾ ਖਵਾਉਣਾ ਬਾਈ ਪਾਰਟੀ ਦੇ ਮੇਰੇ ਵੱਲ ਪੈਸੇ ਤਾਂ ਆਪਣੇ ਸਾਰੀ ਲਾ ਕੇ ਬਾਈ 1800 1850 ਰੁਪਏ ਲੱਗ ਗਿਆ 1850 ਰੁਪਏ ਲੱਗ ਗਿਆ ਹੁਣ ਆਪਾਂ ਨੂੰ ਐਸ਼ਵੀਰ ਤੇ ਕੀ ਨਾਂ ਤੇਰਾ ਅਰਮਾਨ ਚੇਲਾ ਦੋਨੋਂ ਮਿਲ ਕੇ ਖਵਾਉਣਗੇ ਚਲੋ ਵੀ ਚੱਲੀਏ ਕਿਵੇਂ ਨਾ ਬਾਈ ਨੇ ਵਲੌਗ ਦੇਖਿਆ ਕੌਣੇ ਕਰਨ ਹੋਣੀ ਕਹਿੰਦਾ ਨਹੀਂ ਮੈਨੂੰ ਸਟicker ਦੇ ਦਿਓ ਮੈਂ ਕਿਹਾ ਨਹੀਂ ਸਟicker ਦੇਣਾ ਮੈਨੂੰ ਪਰਾਂ ਕਰਤਾ ਸੀ ਤੇ ਬਾਈ ਕਹਿੰਦਾ ਸਾਰਿਆਂ ਨੂੰ ਸਟicker ਫ੍ਰੀ ਅੱਛਾ ਉਹਨਾਂ ਨੂੰ ਪਿੰਡ ਦੇ ਸਾਰਿਆਂ ਨੂੰ ਜਿੰਨੇ ਵੀ ਨੇ ਉਹ ਬਹੁਤ ਆ ਜਾਣਗੇ ਜਿਹੜੇ ਬੱਚੇ ਨੇ ਭਾਈ
ਸਟicker ਫ੍ਰੀ ਬੀਕੇ ਗ੍ਰਾਫਿਕ ਵੱਲੋਂ। ਠੀਕ ਆ ਕਮੈਂਟ ਵੀ ਕਰਿਆ ਦੇਖਿਓ ਧਿਆਨ ਨਾਲ। ਠੀਕ ਆ ਆ ਜਾਓ ਫਿਰ ਠੀਕ ਆ ਬੀਕੇ ਗ੍ਰਾਫੀ ਤੇ ਸਟicker ਲੈ ਜਿਹੜਾ ਮਰਜ਼ੀ ਆ ਕੇ ਨਾ ਤੁਸੀਂ ਲੈ ਕੇ ਜਾਵਾਂਗੇ। ਅਸੀਂ ਲੈ ਕੇ ਆਵਾਂਗੇ ਇੰਨੇ ਸਾਰੇ ਬੱਚਿਆਂ ਨੂੰ ਬੱਚੇ ਕਿੱਥੇ ਆਉਣਗੇ ਵਿਚਾਰੇ? ਚਲੋ ਕਿਤੇ ਘਰ ਮੈਂ ਕਿਤੇ ਯਾਰ ਚਾਹੀਦੇ ਨੇ ਚ ਕੱਢ ਲਿਓ ਠੀਕ ਆ। ਚਲੋ ਕੋਈ ਨਾ ਉਹ ਤਾਂ ਲੈ ਜਾਾਂਗੇ ਜਿੰਨੇ ਵੀ ਚਾਹੀਦੇ ਲਿਫਾਫਾ ਦੇ ਦੇ ਮੈਨੂੰ ਠੀਕ ਆ। ਤੇ ਭਾਈ ਉੱਥੇ ਬੱਲੇ ਬੱਲੇ ਕਰਾ ਦਿਓ ਜਾ ਕੇ। ਠੀਕ ਆ ਦੇਖ ਲਓ ਕਹਿੰਦਾ ਵੀ ਕਹਿਣਾ ਵੀ ਇੱਥੇ ਜਾ ਕੇ ਸਾਰੇ ਜਵਾਕਾਂ ਨੂੰ ਦੇ ਦਿਓ ਚਲ ਪੱਕੇ ਸਾਰਿਆਂ ਨੂੰ ਇੱਕ ਸਟicker ਦੇ ਦਾਂਗੇ ਉੱਥੇ ਜਾ ਕੇ ਬਾਕੀ ਟੈਂਕੀ ਵਾਲਾ ਸਟicker ਤਾਂ ਕੋਈ ਲਾ ਦੋ ਵਧੀਆ ਹੀ ਅੱਜ ਹੈਗਾ ਫਿਲਹਾਲ ਲਈ ਮੈਨੂੰ ਆਹ ਵਾਲਾ ਸਟicker ਪਸੰਦ ਆ ਗਿਆ ਟੈਂਕੀ ਤੇ ਲਾਉਣੇ ਆ ਜਾ ਫਟਾਫਟ ਲੋੜ ਹੀ ਨਹੀਂ ਮੈਂ ਲਾ ਦਈਏ ਲਾ ਆ ਥੱਲੇ ਬੈਂਕਸ ਵਾਲੇ ਲਾ ਉੱਤੇ। ਹਾਂ ਹਾਂ ਐਵੇਂ ਵੱਧ ਚੌੜਾ ਉੱਤੇ ਉਹ ਕੱਟ ਦੇਣਾ ਥੋੜਾ ਥੋੜਾ ਕੈਂਚੀ ਲਿਆ ਉੱਲੂ ਜਿਹਾ ਇੰਨਾ ਟ੍ਰੈਂਡਿੰਗ 'ਚ ਆਇਆ ਸੀ ਇੰਡੀਕੇਟਰ ਵੀ ਆ ਗਏ ਹੈ ਆਈ ਲਵ ਮਾਈ ਹਸਬੈਂਡ ਇਹਨਾਂ ਦਾ ਹੈ ਮੈਨੂੰ ਇਹ ਉਹ ਕੋ ਬਾਈ ਨੇ ਨਾ ਸਟicker ਜਿਹੜਾ ਆਪਾਂ ਨੂੰ ਉਹਨੇ ਬਾਈ ਨੇ ਦੇਖੋ ਦੋਨੋਂ ਟਾਇਰ ਪਵਾ ਦੇ ਮੋਟਰਾਂ ਦੇ ਮੂਹਰੇ ਵੀ ਪਿੱਛੇ ਮਤਲਬ ਮੂਹਰੇ ਦੋ ਨਹੀਂ ਪਵਾਏ ਨਾ ਵੀਰੇ ਬਸ ਤੇ ਪਿੱਛੇ ਕਾਰ ਟਾਇਰ ਦੇਖੋ ਟਾਇਰ ਗੁੱਡੀ ਵਾਲੀ ਤਕੜੀ ਪਵਾ ਲਈ ਨਾ ਆਹੀ ਗੁੱਡੀ ਚੱਲਦੀ ਆ ਪਤਾ ਨਹੀਂ ਕਿਹੜੀ ਕੰਪਨੀ ਦਾ ਪੁੱਛਿਆ ਉਹਨੂੰ ਕਿਹੜਾ ਕੰਪਨੀ ਦੇ ਟਾਇਰ ਪਵਾਉਣ ਦਾ ਟਾਇਰ ਕਿਹੜੀ ਕੰਪਨੀ ਦਾ ਪਾਏ ਨੇ ਕੰਪਨੀ ਦੇ ਕੀ ਕਿੱਥੋਂ ਪਵਾਏ ਨੇ ਇੱਥੇ ਜਿਹੜਾ ਸਿਟੀ ਥਾਣਾ ਨਹੀਂ ਰੇਟ ਦੋਹੇ ਪੈ ਕੇ ਫਿੱਟ ਕਰਕੇ 4600 ਠੀਕ ਆ ਬਾਕੀ ਸਾਰਾ ਕੰਪਨੀ ਕੁੰਪਨੀ ਦੇਖਿਆ ਕਰ ਹਿਸਾਬ ਨਾਲ ਰੇਟ ਲੈਂਦੇ ਹੁੰਦੇ ਨੇ ਵੀ ਕੋਈ ਕੰਪਨੀ ਦੇ ਹੁੰਦੇ ਨੇ ਬਾਈ ਤਾਂ ਕਹਿੰਦਾ ਖੁਸ਼ ਕਰਦੀ ਜਵਾਕਾਂ ਨੂੰ ਨੇ ਸਟicker ਲੈ ਜਾ ਮੈਨੂੰ ਐ ਲੱਗਦਾ ਜਦੋਂ ਇੱਕ ਇੱਟਾਂ ਰੋੜੇ ਚਲਾਉਣਾ ਮੈਂ ਲੈਣਾ ਇਹਨਾਂ ਲੱਗ ਜਾਂਦੀ ਪਰ ਖਾਏ ਸਟicker ਨਹੀਂ ਚੱਲ ਦੇ ਦਾਂਗੇ ਦੇਖੀ ਜਾਓ ਖੁਸ਼ ਹੋ ਜਾਣਗੇ ਸਾਰਿਆਂ ਨੇ ਬਾਈ ਕਮੈਂਟ ਕਰ ਦਿਓ ਬੀਕੇ ਬਾਈ ਵਾਸਤੇ ਠੀਕ ਆ ਜਿਹੜੇ ਜਵਾਕ ਨੂੰ ਸਟicker ਦਿੰਦਾ ਜਿੰਦਾਬਾਦ ਦਾ ਨਾਰਾ ਸੁਣਾ ਦਿਓ ਔਰ ਦਊਂਗਾ ਦੁਬਾਰਾ ਫੇਰ ਬਸ ਠੀਕ ਆ ਸਾਰੇ ਇਕੱਠੇ ਹੋ ਗਏ ਪ੍ਰਦੀਪ ਭਾਈ ਜਿੰਦਾਬਾਦ ਇਧਰ ਸਾਰੇ ਸਟicker ਦੇਖੋ ਕਿਉਂਕਿ ਪ੍ਰਦੀਪ ਭਾਈ ਨੇ ਪਹਿਲੀ ਬੱਲੇ ਬੱਲੇ ਕਰਾਈ ਹੋਈ ਹੈ ਇਸ ਕਰਕੇ ਪ੍ਰਦੀਪ ਭਾਈ ਦੀ ਬੱਲੇ ਬੱਲੇ ਉੱਡ ਗਈ ਸੀ। ਬਸ ਠੀਕ ਆ ਆਹ ਚੱਲੀ ਫਿਰ ਆਪਾਂ ਬਾਕੀ ਸਟicker ਸਟੋਕਰ ਦਾ ਲਵਾ ਲਿਆ ਤੁਹਾਨੂੰ ਪਤਾ ਹੀ ਹੈ ਦੱਸਣ ਦੀ ਤਾਂ ਲੋੜ ਹੈ ਨਹੀਂ ਮੈਨੂੰ ਬੀਕੇ ਗ੍ਰਾਫਿਕਸ ਆ ਨੰਬਰ ਪਹੁੰਚੇ ਜ਼ਰੂਰ ਜੇ ਕੋਈ ਚੀਜ਼ ਲੈਣੀ ਹੋਈ ਹਾਰਨ ਹੋਣ ਤੋਂ ਲੈ ਕੇ ਲਾਈਟਾਂ ਲੂਟ ਤੋਂ ਲੈ ਕੇ ਸਾਰਾ ਕੁਝ ਮਿਲ ਜਾਂਦਾ ਤੁਹਾਨੂੰ ਪਤਾ ਹੀ ਹੈ ਮੈਂ ਤੇ ਹਰੇਕ ਬਲੌਗ ਦੱਸ ਦਿੰਦਾ ਜਿਹੜੇ ਨਵੇਂ ਨੇ ਉਹਨਾਂ ਨੂੰ ਦੱਸ ਦਿਓ ਲੋੜੀ ਲੈਣਾ ਬਾਕੀ ਸਟicker ਲਾ ਲਿਆ ਸੀਗਾ ਸਮੋਕ ਕਰਨਾ ਚਾਹੀਦਾ ਸੀ ਨਾ ਯਾਰ ਥੱਲੇ ਥੋੜਾ ਹੋਰ ਹੋਣਾ ਚਾਹੀਦਾ ਸੀ ਉਹ ਹੀ ਲਾ ਲਿਆ ਬਸ ਟੈਂਪਰੇਰੀ ਸੀ ਗਰਮ ਹੋ ਗਿਆ ਦੇਖ ਲਾ ਕੇ। ਹਾਂ ਓਏ ਹਾਏ ਹਾਏ ਲੈ ਹੱਥ ਯਾਰ ਮੈਂ ਮੋਟਰਾਂ ਬਾਹਰ ਟਾਈਮ ਬਾਅਦ ਚਲਾਇਆ ਨੇ ਠੰਡ 'ਚ ਹੱਥ ਦੇਖੋ ਕੀ ਹੋਇਆ ਪਿਆ ਦੇਖੋ ਕਿਉਂ ਆਵੇਂ ਹੋ ਓਕੇ ਬਾਈ ਓਕੇ ਰਿਪੋਰਟ ਅੱਜ ਅਸੀਂ ਕੁਝ ਨਹੀਂ ਖਾਦਾ ਪੀਤਾ ਅੱਜ ਦਾ ਦਿਨ ਯਾਦਗਾਰ ਹੀ ਰਹੂਗਾ ਨਾ ਖੰਨੇ ਕੁਝ ਨਹੀਂ ਖਾਦਾ ਅੱਜ ਸਟicker ਵਾਲੇ ਪਿੰਡ ਵੰਡਣੇ ਨੇ ਚਲੋ ਦੇਖਦੇ ਹਾਂ ਓਕੇ ਬਾਏ ਬਾਏ ਟਾਟਾ ਬਾਈ ਇੱਧਰ ਹੱਥ ਨਾਲੇ ਉਹ ਵੀ ਕੀ ਹਾਲ ਚਾਲ ਆ ਠੰਡ ਹਾਲ ਆ ਉਹ ਦੇਖੋ ਹੱਥ ਦੇਖੋ ਹੱਥ ਨੂੰ ਮੜਾ ਉਲਟਾ ਗਰਮ ਕਰ ਲਈਏ ਬਹੁਤ ਖਿੱਚ ਕੇ ਆਇਆ ਵੈਸੇ ਥੱਲੇ ਹੋ ਗਏ ਸਾਲੇ ਹੁਣ ਹੋਏ ਨੇ ਪਹਿਲਾਂ ਹੋਏ ਨੇ ਅੱਛਾ ਉਹ ਬਹੁਤ ਖਿੱਚ ਕੇ ਉਹ ਕਿੰਨਾ ਗਰਮ ਰੋਮ ਵੀ ਉੱਥੇ ਤਾਂ ਕੀ ਹੋਣਾ ਬੰਦੇ ਦਾ ਚਲੋ ਜੀ ਮਿਲਕ ਨੂੰ ਬੁਲਾ ਲਿਆ ਉਹਨੇ ਕਿਉਂ ਛੱਡ ਕੇ ਆਉਣਾ ਤੇ ਖੇਡ ਖੁੱਡ ਨਹੀਂ ਗਏ ਕਿਉਂ ਨਹੀਂ ਬੰਦੇ ਨਹੀਂ ਕੋਈ ਤੇ ਬਾਕੀ ਬਾਈ ਹੁਣ ਤੁਹਾਨੂੰ ਮੈਂ ਦੱਸਦਾ ਵੀ ਕਿਵੇਂ ਰਹੀ ਮੇਰੀ ਸਰਵਿਸ ਦਾ ਐਕਸਪੀਰੀਅੰਸ ਤੇ ਸਰਵਿਸ ਦਾ ਐਕਸਪੀਰੀਅੰਸ ਆਇਆ ਵੀ ਬੁਲਟ ਦੀ ਆਪਣੀ ਹਾਲਾਤ ਸੀਗੀ ਮਾੜੀ ਇੰਨੀ ਵੀ ਮਾੜੀ ਨਹੀਂ ਸੀ ਉਹ ਕਹਿੰਦਾ ਵੀ ਠੀਕ ਸੀ ਐਡਾ ਕੁਝ ਖਾਸ ਨਹੀਂ ਸੀ ਇੰਜਨ ਆਇਲ ਜਿਹੜਾ ਉਹ ਘੱਟ ਸੀਗਾ ਵੀ ਪਟਾਕੇ ਵਜਾਉਣ ਇੰਨਾ ਇੰਜਨ ਦਾ ਆਇਲ ਖਾਂਦਾ ਨਹੀਂ ਹੁੰਦਾ ਅਗਲੇ ਵਾਲਾ ਇਹ ਪਤਾ ਨਹੀਂ ਕਿਉਂ ਚੱਕ ਗਿਆ ਉਹ ਕਹਿੰਦਾ ਚਲੋ ਤੁਸੀਂ ਕਾਰਬੋਰੇਟਰ ਲਵਾਵਾਂਗੇ ਜ਼ਿਆਦਾ ਕਰਾ ਲਿਓ ਐਡਾ ਕੋਈ ਇਸ਼ੂ ਨਹੀਂ ਹੈਗਾ ਤਾਂ ਹੁਣ ਮਤਲਬ ਡੱਕ ਤਾਂ ਆਪਾਂ ਤੇਲ ਨਾਲ ਜਿਹੜਾ ਕਿ ਤੁਹਾਨੂੰ ਦੇਖ ਨਹੀਂ ਰਿਹਾ ਹਲੇ ਇੱਧਰੋਂ ਕਰਦੇ ਦੇਖੂਗਾ ਤੇ ਮਤਲਬ ਹੁਣ ਇਹ ਤੇਲ ਹੈਗਾ ਪੂਰਾ 2.5 ਲੀਟਰ ਤੇ ਹੁਣ ਇੰਨਾ ਸਮੂਥ ਚੱਲਦਾ ਮਤਲਬ ਉੜਦਾ ਹੀ ਬਹੁਤ ਆ ਸਮੂਥ ਹੀ ਫੁੱਲ ਚੱਲਦਾ ਬਾਕੀ ਸਾਰੇ ਕਿਤੇ ਆਇਲ ਦੇਤਾ ਨਾ ਤਾਂ ਕਰਕੇ ਕੱਲੀ ਚੀਜ਼ ਸਮੂਥ ਹੋਈ ਪਈ ਆ ਕੱਲੀ ਕਿੱਕ ਤੋਂ ਲੈ ਕੇ ਸਟੈਂਡ ਕਲੱਚ ਸਾਰਾ ਕੁਝ ਵਧੀਆ ਹੋਇਆ ਪਿਆ ਤੇ ਬਾਕੀ ਵਧੀਆ ਰਿਹਾ ਐਕਸਪੀਰੀਅੰਸ ਤਾਂ 1800 ਰੁਪਇਆ ਆਪਣਾ ਬਣਿਆ ਸੀਗਾ ਤੇ ਬਾਕੀ ਆਇਲ ਲੈਣਾ ਹੁੰਦਾ ਜਾਂ ਕੁਝ ਪਤਾ ਹੁਣ ਇਹਨੂੰ ਮੋਟਰਸਾਈਕਲ ਦਾ ਚੱਲਦਾ ਉਹਨਾਂ ਟਿਪ ਟੌਪ ਹੁਣ ਇਹਨੂੰ ਖੜਾਉਣੇ ਘਰੇ ਕਿਉਂਕਿ ਬਹੁਤ ਠੰਡ ਆ ਯਾਰ ਮੋਟਰਸਾਈਕਲ ਜਾਣ ਦਾ ਵੀ ਬਾਹਲਾ ਗਲਤ ਆ ਮੈਂ ਦੁਕਾਨ ਤੇ ਜਾਣਾ ਹੁੰਦਾ ਜਿਹੜਾ ਪਰ ਸਟicker ਦਿੰਦਾ ਹੁੰਦਾ ਜਾਣਦੇ ਹੋ ਉਹ ਬਾਈ ਕਹਿੰਦਾ ਸਾਰੇ ਜਵਾਕਾਂ ਨੂੰ ਸਟicker ਬਣਦੀ ਯਾਰ ਤੁਹਾਡੇ ਬਾਅਦ ਸਟicker ਲਿਆਉਂਦੇ ਆ ਦੇਖੋ ਲਿਆ ਫਿਰ ਤੋ ਸਾਰੇ ਜਵਾਕ ਜਿਹੜਾ ਆ ਗਏ ਪਰ ਨਾ ਜਿਹੜੇ ਗੋਲੇ ਨੇ ਦੋ ਉਹ ਨਹੀਂ ਆਏ ਹੈਗੇ ਕਿਉਂਕਿ ਉਹ ਗਏ ਹੋਣੇ ਕਿਤੇ ਰਿਸ਼ਤੇਦਾਰੀ 'ਚ ਉਹਨਾਂ ਨੂੰ ਫੋਨ ਕਰਕੇ ਉਹਨਾਂ ਨੂੰ ਵੀ ਆ ਜਾਓ ਉਹ ਕਹਿੰਦੇ ਤਾਂ ਗਏ ਹੋਏ ਆ ਵੀ ਸਾਡੇ ਵਾਸਤੇ ਸਟicker ਰੱਖ ਲਿਓ ਵਿਚਾਰੇ ਸਾਈਡ ਹੁੰਦੇ ਹੋਣਗੇ ਇਸ ਟਾਈਮ ਚੱਲ ਕੋਈ ਗੱਲ ਨਹੀਂ ਇਹਨਾਂ ਨੂੰ ਤਾਂ ਦੇ ਦਈਏ ਜਿਹੜੇ ਹੈਗੇ ਨੇ ਆਹ ਬਾਈ ਹੋਰ ਆ ਵੀਡੀਓ ਦਾ ਬਣਾ ਦੇ ਕਦੇ ਨਾ ਐਡਵਾਲ ਖੇਡਦਾ ਸੀ ਯਾਰ ਆ ਲੈ ਵੀ ਕਿੰਨਾ ਬਹੁਤ ਆ ਓਏ ਬਾਹਰ ਹੀ ਆ ਹੋ ਲਵੇ ਨੂੰ ਤੂੰ ਵੀ ਆਵੇ ਵੀਡੀਓ ਨਹੀਂ ਕਰਨਾ ਦਿਖਾਓ ਪੈਸੇ
ਇਹਨਾਂ ਨੂੰ ਐ ਤੋਂ ਵਧੀਆ ਮਿਲੂਗਾ ਕੋਈ ਨਾ ਲੈ ਲੈਣਗੇ ਦੋ ਫਿਰ ਆ ਦੇਖ ਬੜਾ ਘੈਂਟ ਜਾ ਰਿਹਾ ਓਏ ਨੋਇਸ ਨਹੀਂ ਕਰਨਾ ਓਏ ਇੱਕ ਜਣਾ ਲੈ ਲਓ ਉਹ ਰੀਲ ਬਣਾ ਵੀਡੀਓ ਤੇ ਜਦ ਭਰਾ ਕਰ ਦੇ ਤਾਂ ਲਓ ਕਿਹੜੇ ਕਿਹੜੇ ਨੇ ਕੋਨੇ ਕਿਉਂ ਮੈਂ ਪੀਓ ਆ ਗਈ ਲੈ ਆਪਣੀ ਹੋਵੇ ਇੱਧਰ ਗੱਲ ਕਰੋ ਆਪਣੀ ਨਾ ਆਪਣੀ ਦੋ ਬਾਈ ਬਾਈ ਰੇਂਜਾਂ ਕੀ ਲੈਣੀਆਂ ਨੇ ਓਏ ਵਿੱਚ ਨਾ ਪਾਓ ਯਾਰ ਰੱਖ ਲਓ ਫਿਰ ਜਿਵੇਂ ਲੈਣਾ ਜੀ ਉੱਥੇ ਰੱਖ ਓ ਜੰਨਾ ਪੇ ਆ ਤੋਪੜਾ ਕੀ ਲੈਣਾ ਬਾਕੀ ਹੁਣ ਕਿਤੇ ਹੋਰ ਲੈ ਹੁਣ ਕਿੰਨੇ ਕਰਾਏ ਠੀਕ ਆ ਮਿਲ ਕੇ ਨਾ ਬਸ ਤਾਂ ਫਿਰ ਬਸ ਆ ਹੱਟੀ ਜਾਂਦੇ ਨੇ ਸਟicker ਵੈਸੇ ਕੰਮ ਵਾਲੇ ਹੋ ਗਏ ਬਾਕੀ ਕੁਝ ਰੱਖ ਲੈ ਜਿਹੜੇ ਉਹ ਹੈ ਨਹੀਂ ਉਹਨਾਂ ਨੂੰ ਦੇ ਦਾਂਗੇ ਹੁਣ ਸਭ ਤੋਂ ਵੱਧ ਡਿਮਾਂਡ ਸੀਗੀ ਮੂਸੇ ਵਾਲੇ ਸਟicker ਦੀ ਉਹ ਖਾਸ ਜਾਣੇ ਮੰਗਦੇ ਸੀਗੇ ਕੋਈ ਉਹ ਕਹਿੰਦਾ ਟੱਟਰੀਆਂ ਦਾ ਨਹੀਂ ਹੈਗਾ ਟੱਟਰੀਆਂ ਦੀ ਫੋਟੋ ਆਈ ਨਹੀਂ ਵਿਕਦੀ ਬਹੁਤ ਨੇ ਆਹ ਦੇਖੋ ਇਹਨੇ ਨਾ ਸਟicker ਖੋਲਿਆ ਦਾ ਮੂਸੇ ਵਾਲਾ ਇਹ ਕਹਿੰਦਾ ਕੁਝ ਹੋ ਜੇ ਹੁੰਦੇ ਰਹੇ ਕਹਿੰਦਾ ਮੈਂ ਕਹਿੰਦਾ ਜਾਂ ਤਾਂ ਸਾਰੇ ਸਟicker ਇਹਦੇ ਮੂਸੇ ਵਾਲੇ ਲੈ ਕਹਿੰਦਾ ਠੀਕ ਆ ਸਾਰੇ ਸਟicker ਦੇ ਦੇ ਨੇ ਮੂਸੇ ਵਾਲਾ ਰੱਖ ਲਿਆ ਦਿਖਾਈ ਇੱਕ ਸਟicker ਇਹਨੇ ਸਿਰਫ ਆਹ ਰੱਖ ਲਿਆ ਬਾਕੀ ਸਾਰੇ ਤੈਨੂੰ ਫੜਾ ਦੇ ਦੇਖ ਲਓ ਮੂਸੇ ਵਾਲਾ ਕੱਟੜ ਪੈਨ ਮੂਸੇ ਵਾਲਾ ਸਟicker ਘੱਟੇ ਬਹੁਤ ਸਭ ਨੂੰ ਮੂਸੇ ਵਾਲਾ ਚਾਹੀਦਾ ਇੰਨੇ ਕਿ ਸਟicker ਲੈ ਕੇ ਚਲੋ ਏਅਰ ਕਰਨ ਲੱਗ ਗਿਆ ਇੰਨੇ ਕੀ ਸਟicker ਕਹਿੰਦਾ ਏਅਰ ਕਰਨ ਲੱਗ ਗਿਆ ਹਵਾ ਕਰਨ ਲੱਗ ਗਿਆ ਤੂੰ ਇੰਨੇ ਸਟicker ਲੈ ਕੇ ਏਅਰ ਕਰਨ ਲੱਗ ਗਿਆ ਉਹ ਕਹਿੰਦਾ ਜੇ ਟੈਟੂ ਦਊਂਗਾ ਫਿਰ ਕਮੈਂਟ ਕਰੇਗਾ ਹਾਂ ਬਾਈ ਛੱਡ ਕਰ ਦਿਖਾ ਤਾਂ ਦੇ ਕਿਹੜੇ ਕਿਹੜੇ ਨੇ ਸਰੇ ਹੀ ਮਿਲ ਗਏ ਬਾਬੇ ਬਾਬੇ ਭੂਤ ਆ ਬਾਬੇ ਕਿਤੇ ਤਾਂ ਰਾਤ ਨੂੰ ਪੈਸੇ ਵਾਲੀ ਮਿਲ ਜਾਂਦਾ ਝੋਟੇ ਨੂੰ ਪੜ ਕੇ ਸੁਣਾ ਫਿਰ ਤੂੰ ਕਿਤੋਂ ਨਾ ਲੱਭੀ ਜਾਂਦਾ ਸਟicker ਵਧੀਆ ਆ ਲੈ ਫੜ ਇਹਨੂੰ ਵੀ ਖਾਸ ਮਿਲ ਦਿਖਾਈ ਮੂਸੇ ਵਾਲੇ ਆ ਦੇਖੋ ਨਿਕਲਿਆ ਤੰਨਾ ਸੀ ਐ ਤਾਂ ਲੱਭਣ ਤੇ ਲੱਭੇ ਹੁੰਦੇ ਨੇ ਆ ਮੈਨੂੰ ਤਾਂ ਦੋ ਸਾਰੇ ਮੂਸੇ ਵਾਲੇ ਫੈਨ ਆ ਫੜ ਫੈਨ ਨੇ ਮੂਸੇ ਵਾਲੇ ਸਾਰੀ ਲੈ ਗਏ ਗੱਬੇ ਕੇ ਸਾਈਡ ਤੇ ਬਈ ਗੱਲੇ ਲਵੇ ਲਾਓ ਗੱਲੇ ਲਵੇ ਮੁਰੇ ਬਤਾ ਬੈਠ ਉੱਤੋਂ ਲੈ ਵੀ ਰਸਨ ਕਰਾ ਲਿਆ ਗੱਲ ਦੇ ਦਾਦਾ ਮੂਸੇ ਵਾਲਾ ਜਿਹੜਾ ਆ ਜਵਾਕ ਹੈ 10 ਰੁਪਏ ਲੈ ਕੇ ਆਇਆ ਕਹਿੰਦਾ ਪੈਸਿਆਂ ਦੇ ਸਟicker ਉਹਦੇ ਪੈਸੇ ਥੋੜੀ ਦਿੰਦੇ ਫ੍ਰੀ ਦਿੰਦੇ ਆੜੀ ਫ੍ਰੀ ਚ ਲੈ ਕੇ ਆਉਣਾ ਲੈ ਜਾ ਪੈਸੇ ਪੂਰੇ ਦੇਣੇ ਹੈਗਾ ਪੈਸੇ ਨਹੀਂ ਹੀ ਲੈਣੇ ਹੈਗੇ ਸਟicker ਦੇ ਦਿੰਦੇ ਆ ਤੈਨੂੰ ਇਉਂ ਸੋ ਬਾਕੀ ਇਹੀ ਸੀਗਾ ਅੱਜ ਦਾ ਵਲੌਗ ਤੇ ਕਿਵੇਂ ਵੀ ਲੱਗਿਆ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਓ ਤੇ 1 ਲੱਖ ਸਬਸਕ੍ਰਾਈਬਰ ਤੇ ਆਪਾਂ ਕਾਰਬੋਰੇਟਰ ਜ਼ਰੂਰ ਪਾਵਾਂਗੇ ਬਾਕੀ ਸਬਸਕ੍ਰਾਈਬ ਕਰ ਦਿਓ ਮਿਲਦੇ ਤੁਹਾਨੂੰ ਵਲੌਗ 'ਚ ਤੱਕ ਲਈ ਟਾਟਾ